ਲਓ ਜੀ ਵੀਰੋ, ਇਹ ਮਸ਼ੀਨ ਆ ਬੋਸ਼ ਦੀ 7 kg ਤੇ ਇਹਦੇ ਸ਼ੌਕਰ ਖ਼ਰਾਬ ਹੋ ਗਏ ਸੀਗੇ। ਸ਼ੌਕਰ ਖ਼ਰਾਬ ਹੋਣ ਦਾ ਮਤਲਬ ਇਹ ਹੈ ਵੀ ਮਸ਼ੀਨ ਆਵਾਜ਼ ਜ਼ਿਆਦਾ ਕਰਦੀ ਆ ਤੇ ਆ ਲੂਜ਼ ਹੋ ਜਾਂਦਾ ਬਿਲਕੁਲ। ਆ ਦੇਖੋ ਐ, ਠੀਕ ਹੈ ਜੀ। ਆ ਨਵੇਂ ਚੇਂਜ ਕਰਤੇ ਆ। ਇੱਕ ਆ ਸਕਰੂ ਖੋਲ੍ਹਣਾ ਹੁੰਦਾ ਹੈ ਤੇ ਆ ਖੋਲ੍ਹ ਕੇ ਤੁਸੀਂ ਚੇਂਜ ਕਰ ਸਕਦੇ ਜੀ। ਇੱਕ ਇਹ ਹੈ, ਇੱਕ ਉਹ ਅੱਗੇ ਲੱਗਾ ਹੋਇਆ, ਇੱਕ ਉਹ ਵਾਲਾ ਅੱਗੇ ਫਰੰਟ ਤੋਂ ਖੋਲ੍ਹ ਕੇ ਕਰਨਾ ਪੈਂਦਾ ਹੈ ਤੇ ਮਸ਼ੀਨ ਹੁਣ ਆਵਾਜ਼ ਘੱਟ ਜੂਗੀ। ਧੰਨਵਾਦ ਜੀ।